ਕੀ ਤੁਹਾਡੇ ਆਇਲਸ 'ਚ ਓਵਰਆਲ 6 ਬੈਂਡ ਨੇ ਅਤੇ ਇੰਡੀਵਿਜੁਅਲ 5 ਜਾਂ 5.5 ਬੈਂਡ ਨੇ, ਫਿਰ ਵੀ ਅਨਫੋਰਚੁਨੇਟਲੀ ਕੈਨੇਡਾ ਦਾ ਸਟੱਡੀ ਵੀਜ਼ਾ ਰਿਫਿਊਜ਼ ਕਰਾਏ ਬੈਠੇ ਹੋ? ਨਿਰਾਸ਼ ਨਾ ਹੋ, ਮੇਰੀ ਸੁਜੈਸ਼ਨ ਤੁਹਾਨੂੰ ਰਹੇਗੀ ਇੱਧਰ ਉੱਧਰ ਭਟਕਣ ਤੋਂ ਬਜਾਏ ਮੈਨੂੰ, ਹਰਿਤ ਕਾਬਾ ਨੂੰ, ICCRC ਦੇ ਮੈਂਬਰ ਨੂੰ ਆ ਕੇ 1 to 5 September ਦੇ ਵਿੱਚ ਕਿਸੇ ਵੀ ਓਮ ਗਲੋਬਲ ਦੇ ਆਫਿਸ 'ਚ ਮਿਲੋ ਅਤੇ ਜੈਨੂਅਨ ਐਡਵਾਈਸ ਲਓ। ਮੈਂ ਤੁਹਾਨੂੰ ਦੱਸਾਂਗਾ ਕਿ ਇੱਕ ਵੀਜ਼ਾ ਅਫਸਰ ਇੱਕ ਫਾਈਲ 'ਚ ਕੀ ਪਾਲਦਾ, ਕੀ ਕਿੱਥੇ ਕਿੱਥੇ ਕਮੀਆਂ ਰਹਿ ਗਈਆਂ, ਕਿੱਦਾਂ ਪ੍ਰੈਜੈਂਟੇਸ਼ਨ ਬੈਟਰ ਹੋ ਸਕਦੀ ਹੈ ਤਾਂ ਕਿ ਤੁਹਾਡਾ ਵੀਜ਼ੇ ਦਾ ਸਕਸੈਸ ਰੇਟ ਵੱਧ ਜਾਵੇ। ਕੋਈ ਵੀ ਫੀਸ ਤੁਸੀਂ ਵੀਜ਼ਾ ਲੱਗਣ ਤੋਂ ਪਹਿਲਾਂ ਨਹੀਂ ਦੇਣੀ। ਯੈਸ, ਕੋਈ ਵੀ ਫੀਸ ਵੀਜ਼ਾ ਲੱਗਣ ਤੋਂ ਪਹਿਲਾਂ ਤੁਸੀਂ ਨਹੀਂ ਦੇਣੀ। ਯੂ ਗੋਟ ਟੂ ਮੇਕ ਸ਼ਿਓਰ ਆਪਣੀ ਸਾਰੀ ਡਾਕੂਮੈਂਟੇਸ਼ਨ, ਆਇਲਸ, ਅਕੈਡਮਿਕਸ, ਪਾਸਪੋਰਟ ਦੀ ਕਾਪੀ ਨਾਲ ਲੈ ਕੇ ਆਓ, ਸੋ ਦੈਟ ਵੀ ਕੈਨ ਮੇਕ ਐਨ ਇਨੀਸ਼ੀਅਲ ਅਸੈਸਮੈਂਟ ਅਤੇ ਤੁਹਾਨੂੰ ਕੈਨੇਡਾ ਦੇ ਕਾਲਜ ਦੀ ਆਫਰ ਲੈਟਰ ਔਨ ਸਪੋਟ ਫੋਰ ਨਵੰਬਰ 2019 ਦਵਾਈਏ। ਥੈਂਕ ਯੂ, ਸੀ ਯੂ ਸੂਨ।